ਅੱਜ ਅਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਸਰਦਾਰ ਬਖਤਿਆਰ ਸਿੰਘ ਜੀ ਨੂੰ ਕਰ ਰਹੇ ਹਾਂ, ਜੋ ਇੱਕ ਐਸੀ ਨਿਰਮਾਣ ਸ਼ਖਸੀਅਤ ਦੇ ਮਾਲਕ ਹਨ ਅਤੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਗਦਾਦ ਵਿਖੇ ਜੋ ਪਵਿੱਤਰ ਇਤਿਹਾਸਕ ਅਸਥਾਨ ਹੈ ਉਸ ਦੀ ਸੇਵਾ ਕਰਵਾਈ ਸੀ। ਅੱਜ ਜਦੋਂ ਸਾਰਾ ਖਾਲਸਾ ਪੰਥ ਗੁਰੂ ਨਾਨਕ ਸਾਹਿਬ ਦੀ 550 ਸਾਲਾ ਪ੍ਰਕਾਸ਼ ਪੁਰਬ ਦੀ ਯਾਦ ਨੂੰ ਮਨਾ ਰਿਹਾ ਹੈ, ਤਾਂ ਸਾਹਿਬ ਬਖਤਿਆਰ ਸਿੰਘ ਜੀ ਬਗਦਾਦ ਵਿਖੇ ਬਣਾਏ ਹੋਏ ਗੁਰਦੁਆਰਾ ਸਾਹਿਬ ਦੀਆਂ ਆਪਣੀਆਂ ਯਾਦਾਂ ਸਾਂਝੀਆਂ ਕਰਕੇ ਸਾਡੇ ਦਰਸ਼ਕਾਂ ਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਦੱਸਣਗੇ। ਕਿਉਂਕਿ ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ ਵਿੱਚ ਲਿਖਿਆ ਹੈ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆ ਅਸਥਾਨਾ, ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ। ਉਹ ਸਰਦਾਰ ਬਖਤਿਆਰ ਸਿੰਘ ਜੀ ਸਾਡੇ ਦਰਸ਼ਕਾਂ ਨੂੰ ਦੱਸਣਗੇ ਕਿ ਬਗਦਾਦ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ ਜਾਣ ਦਾ ਸੁਭਾਗ ਪ੍ਰਾਪਤ ਹੋਇਆ ਅਤੇ ਕਿਸ ਤਰ੍ਹਾਂ 1990 ਵਿੱਚ ਉਹਨਾਂ ਨੇ ਉੱਥੋਂ ਦੇ ਸ਼ਾਸਕ ਸਦਾਮ ਹੁਸੈਨ ਨੂੰ ਗੁਰਦੁਆਰਾ ਸਾਹਿਬ ਦੀ ਵੱਡੀ ਵਡਿਆਈ ਅਤੇ ਇਤਿਹਾਸਿਕ ਪਿਛੋਕੜ ਬਾਰੇ ਦੱਸਿਆ ਅਤੇ ਉਸ ਗੁਰਦੁਆਰਾ ਸਾਹਿਬ ਦੀ ਸੇਵਾ ਕਰਨ 'ਚੋਂ ਕਾਮਯਾਬ ਹੋਏ। ਸਰਦਾਰ ਬਖਤਿਆਰ ਸਿੰਘ ਜੀ, ਅੱਜ ਸਾਰੀ ਕੌਮ ਗੁਰੂ ਨਾਨਕ ਸਾਹਿਬ ਨੂੰ ਸਿਰ ਝੁਕਾ ਕੇ ਪ੍ਰਣਾਮ ਕਰ ਰਹੀ ਹੈ ਕਿਉਂਕਿ ਉਹਨਾਂ ਦਾ 550 ਸਾਲਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਤੁਸੀਂ ਵੀ ਆਪਣੇ ਹਿਰਦੇ ਵਿੱਚ ਬਹੁਤ ਸਾਰੀਆਂ ਯਾਦਾਂ ਸਮੋਈ ਬੈਠੇ ਹੋ ਅਤੇ ਸਾਡੇ ਦਰਸ਼ਕਾਂ ਨੂੰ ਦੱਸਣ ਦੀ ਕਿਰਪਾਲਤਾ ਕਰੋ ਕਿ ਬਗਦਾਦ ਤੁਸੀਂ ਕਿਸ ਤਰ੍ਹਾਂ ਪਹੁੰਚੇ, ਕਿਸ ਤਰ੍ਹਾਂ ਤੁਸੀਂ ਉਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਲਈ ਆਪਣਾ ਯੋਗਦਾਨ ਪਾਇਆ। ਸਭ ਤੋਂ ਪਹਿਲਾਂ ਕੁੱਲ ਦੁਨੀਆ ਨੇ ਕੁੱਲ ਵਾਸੀ ਸਾਹ ਸੰਗਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸੱਚੇ ਪਾਤਸ਼ਾਹ ਦੇ 550 ਸਾਲਾ ਮੁਬਾਰਕ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਰ ਸਾਹਿਬ, ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇਸ ਮੌਕੇ 'ਤੇ ਇਸ ਨਾਚੀ ਨੂੰ ਮੌਕਾ ਦਿੱਤਾ ਹੈ ਕਿ ਮੈਂ ਸੰਗਤਾਂ ਦੇ ਨਾਲ ਉਹ ਸਾਰੀਆਂ ਚੀਜ਼ਾਂ ਆਪਣੇ ਪੁਰਾਣੇ ਐਕਸਪੀਰੀਅੰਸ ਸ਼ੇਅਰ ਕਰ ਸਕਾਂ ਜੋ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਨਾਲ ਤਾਲੁਕ ਰੱਖਦੇ ਨੇ ਔਰ ਖਾਸ ਕਰ ਉਸ ਯਾਤਰਾ 'ਤੇ ਜਿਹੜੀ ਮੱਕੇ ਮਦੀਨੇ ਦੀ ਸੀ ਔਰ ਬਗਦਾਦ ਦੀ ਯਾਤਰਾ ਸੀ ਉਹਦੇ ਨਾਲ ਰਿਲੇਟਡ। ਗੁਰੂ ਨਾਨਕ ਸਾਹਿਬ ਦਾ ਜਿਹੜਾ ਸਥਾਨ ਹੈ ਬਾਬਾ ਨਾਨਕ ਮਕਾਮ ਬਗਦਾਦ, ਉਹ ਮੈਂ ਆਪਣੇ ਵੱਡੇ ਪੁਰਖਾਂ ਤੋਂ ਸੁਣਿਆ ਤਾਂ ਹੋਇਆ ਸੀ ਕਿ ਫਿਰ ਬਾਬਾ ਬਗਦਾਦ ਨੂੰ ਸਭ ਤੁਸੀਂ ਜ਼ਿਕਰ ਕੀਤਾ ਅਤੇ ਮੇਰੇ ਤਲਕਾਤ ਸ਼ੁਰੂ ਹੋਏ 1975 ਦੇ ਵਿੱਚ ਇਰਾਕ ਮੈਸੀ ਦੇ ਨਾਲ ਬਿਜ਼ਨਸ ਤੋਂ, ਫਰਨੀਚਰ ਬਿਜ਼ਨਸ। ਹੌਲੀ ਹੌਲੀ ਵੱਧਦੇ ਵੱਧਦੇ ਚੱਲਦੇ ਰਹੇ, ਅੱਗੇ ਹੋਰ ਕਈ ਤਰ੍ਹਾਂ ਦੇ ਪੜਾਵ ਆਏ ਉਸ ਮੁਲਕ ਦੇ ਵਿੱਚ ਅਤੇ ਚੱਲਦੇ ਚੱਲਦੇ ਜਦੋਂ ਇਰਾਕ ਇਰਾਨ ਦੀ ਜੰਗ ਲੱਗੀ ਉਸ ਤੋਂ ਬਾਅਦ ਫਿਰ ਜੰਗ ਖਤਮ ਹੋਈ ਅਤੇ ਮੇਰਾ ਬਹੁਤ ਜ਼ਿਆਦਾ ਇਹਨਾਂ ਨਾਲ ਵਾਸਤਾ ਰਿਹਾ, ਇਰਾਕ ਅੰਬੈਸੀ ਦੇ ਨਾਲ, ਇਰਾਕ ਦੀ ਆਰਮੀ ਦੇ ਨਾਲ, ਬਾਥ ਪਾਰਟੀ ਦੇ ਨਾਲ। ਜਦੋਂ ਜੰਗ ਖਤਮ ਹੋਈ ਤਾਂ ਮੈਨੂੰ ਉੱਥੋਂ ਇੱਕ ਇਨਵੀਟੇਸ਼ਨ ਆਇਆ ਇਰਾਕੀ ਪ੍ਰੈਜ਼ੀਡੈਂਟ ਪੈਲੇਸ ਤੋਂ ਕਿ ਤੁਸੀਂ ਬਗਦਾਦ ਵਿਜ਼ਿਟ ਕਰੋ। ਜਿਹੜਾ ਤਾਂ ਸਾਰਾ ਉਹ ਵਿਜ਼ਿਟ ਸਪੋਂਸਰਡ ਸੀ ਬਾਈ ਦਾ ਇਰਾਕੀ ਪੈਲੇਸ, ਇਰਾਕੀ ਪ੍ਰੈਜ਼ੀਡੈਂਟ ਵੱਲੋਂ ਸਪੋਂਸਰ ਸੀ ਸਾਰਾ ਕੁਛ, ਦਿੱਲੀ ਤੋਂ ਲੈ ਕੇ ਵਾਪਸੀ ਦਿੱਲੀ ਏਅਰਪੋਰਟ ਤੱਕ। ਇਹ ਗੱਲ ਹੈਗੀ ਹੈ ਸੰਨ 1990 ਜਨਵਰੀ ਦੀ, ਅਤੇ ਦਾਸ ਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਇਹ ਮੈਂ ਚੰਗੀ ਤਰ੍ਹਾਂ ਮਹਿਸੂਸ ਕਰ ਰਿਹਾ ਕਿ ਕਿਰਪਾ ਸਾਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸੀ, ਉਹਦੇ ਮੇਰਾ ਕੋਈ ਰੋਲ ਹੈ ਹੀ ਨਹੀਂ ਸੀ ਕਿ ਮੈਨੂੰ ਉੱਥੇ 18 ਜਨਵਰੀ 1990 ਨੂੰ ਮੈਂ ਪਹੁੰਚਿਆ ਅਤੇ 23 ਜਨਵਰੀ 1990 ਨੂੰ ਮੇਰੀ ਮੁਲਾਕਾਤ ਹੋਈ ਹੈ ਰਾਗ ਦੇ ਉਸ ਟਾਈਮ ਦੇ ਜਿਹੜਾ ਸੁਪਰੀਮ ਕਮਾਂਡਰ ਸੀ ਸਦਾਮ ਹੁਸੈਨ, ਮੈਂ ਉਹਦਾ ਨਾਮ ਕਹਿੰਦਾ ਕਿ ਸਦਾਮ ਹੁਸੈਨ ਸਿੰਘ, ਉਹ ਗੁਰੂ ਦਾ ਅਸਲੀ ਖਾਲਸਾ ਸੀ ਕਿ ਜਿਹਨੂੰ ਗੁਰੂ ਦੀ ਗੱਲ ਸੁਣਦਿਆਂ ਹੀ ਸਾਰ ਗੁਰੂ ਦੀ ਕਿਰਪਾ ਹੋ ਗਈ ਉਹਦੇ ਉੱਪਰ। ਬਹੁਤ ਸਾਰੀਆਂ ਗੱਲਾਂ ਹੋਈਆਂ, ਮੀਟਿੰਗ ਸੀ 2-3 ਮਿੰਟ ਦੀ, ਮੀਟਿੰਗ ਚੱਲੀ ਕੋਈ 1 ਘੰਟਾ 10 ਮਿੰਟ, ਉਹਦੇ 'ਚ ਅਖੀਰ 'ਤੇ ਆ ਕੇ ਗੱਲ ਮੁੱਕੀ ਗੁਰੂ ਨਾਨਕ ਸਾਹਿਬ ਦੇ ਯਾਤਰਾ ਦੇ ਉੱਪਰ। ਸਦਾਮ ਹੁਸੈਨ ਨੇ ਇਹਨਾਂ ਨੂੰ ਪੁੱਛਿਆ ਵੀ ਤੈਨੂੰ ਕੀ ਚਾਹੀਦਾ, ਅਸੀਂ ਤੇਰੇ ਲਈ ਕੀ ਕਰ ਸਕਦੇ ਹਾਂ, ਤੂੰ ਇੰਨੀ ਸੇਵਾ ਕੀਤੀ ਰਾਗ ਦੀ। ਮੈਂ ਜੀ ਕੁਛ ਨਹੀਂ ਚਾਹੀਦਾ, ਯੂਅਰ ਮਾਰਸ਼ਲ ਰੇਸ, ਵੀਅਰ ਮਾਰਸ਼ਲ ਰੇਸ, ਸਾਡੇ ਗੁਰੂ ਸੱਚੇ ਪਾਤਸ਼ਾਹ ਦੇ ਇੱਥੇ ਪਵਿੱਤਰ ਚਰਨ ਪਏ ਨਾ ਤੁਹਾਡੀ ਧਰਤੀ ਦੇ, ਉਹਨਾਂ ਦਾ ਸਥਾਨ ਹੈ ਅਤੇ ਉਹ ਖੋਲ੍ਹ ਦਿਓ। ਉਸ ਮਰਦ ਦੇ ਬੱਚੇ ਨੇ ਅਸੀਂ ਗੁਰੂ ਸੱਚੇ ਪਾਤਸ਼ਾਹ ਦੇ ਇੱਕ ਸੈਕਿੰਡ ਵੀ ਲਗਾਇਆ, ਪਿੱਛੇ ਮੁੜ ਕੇ ਉਸੇ ਲਈ ਔਡਰ ਕਰਦੇ ਆਪਣੇ ਡੀ ਸੀ ਨੂੰ ਕਿ ਰੈਸਟੋਰ ਦਾ ਗੁਰਦੁਆਰਾ ਸਾਹਿਬ ਹੋਰ ਕੀ ਚਾਹੀਦਾ, ਆਪਣੇ ਆਪ ਹੀ ਕਾਲਪੁਰ ਸੱਚੇ ਪਾਤਸ਼ਾਹ ਨੂੰ ਕਢਾਈ ਗਏ ਨੇ ਮਹਾਰਾਜ ਦਾ ਪ੍ਰਕਾਸ਼ ਕਰਨ ਦਿਓ, ਸਿੱਖ ਸੰਗਤਾਂ ਨੂੰ ਆਉਣ ਦਿਓ, ਕੀਰਤਨ ਕਰਨ ਦਿਓ, ਲੰਗਰ ਲਗਾਉਣ ਦਿਓ,
ਜਦੋਂ ਗੁਰੂ ਸੱਚੇ ਪਾਤਸ਼ਾਹ ਨੇ ਮੂੰਹ ਪੜਾਇਆ ਉਸ ਵੇਲੇ ਆਰਡਰ ਹੋ ਗਿਆ ਅਤੇ ਉਹ ਗੁਰਦੁਆਰਾ ਸਾਹਿਬ ਉਸੇ ਵੇਲੇ ਅੰਦਰ ਰੈਸਟੋਰ ਹੋ ਗਿਆ, ਉਹ ਔਨ ਰਿਕਾਰਡ ਹੋ ਗਿਆ ਉਸੇ ਵੇਲੇ ਸਾਰਾ ਕੁਝ। ਇਹ ਕੰਮ ਜਿਹੜਾ ਸੀ ਹੈ ਸੀ ਉਸਨੇ ਬੜਾ ਮੁਸ਼ਕਿਲ, ਕਿ ਮੇਰੇ ਤੋਂ 4 ਮਹੀਨੇ ਪਹਿਲਾਂ ਗਿਆਨੀ ਜੈਲ ਸਿੰਘ ਜੀ ਉੱਥੇ ਗਏ, ਗਿਆਨੀ ਜੈਲ ਸਿੰਘ ਜੀ ਹਿੰਦੁਸਤਾਨ ਦੇ ਪ੍ਰੈਜੀਡੈਂਟ ਅਤੇ ਉੱਥੋਂ ਦਾ ਪ੍ਰੈਜੀਡੈਂਟ, ਲੇਕਿਨ ਕੁਦਰਤੀ ਵਜ੍ਹਾ ਨਾਲ ਕੋਈ ਗਿਆਨੀ ਜੀ ਗੁਰਦੁਆਰਾ ਸਾਹਿਬ ਦੀ ਗੱਲਬਾਤ ਕਰ ਨਹੀਂ ਪਾਏ ਉਹਦੇ ਨਾਲ। ਅਤੇ ਬਖਸ਼ੀ ਸੱਚੇ ਪਾਤਸ਼ਾਹ ਨੇ ਇਸ ਬੰਦੇ ਦੇ ਕਰਤੀ ਕਿ ਗੁਰਦੁਆਰਾ ਸਾਹਿਬ ਖੁੱਲ੍ਹ ਗਏ, ਸਾਰਾ ਕੁਛ ਹੋ ਗਿਆ। ਉਸ ਟਾਈਮ ਇਹ ਵੱਡੀ ਵੱਡੀ ਬਹੁਤ ਵੱਡੀ ਅਚੀਵਮੈਂਟ ਹੋ ਗਈ। ਉਸ ਟਾਈਮ ਤਾਂ ਮੈਨੂੰ ਫਿਰ ਗਿਆਨੀ ਨੇ ਬੁਲਾ ਕੇ ਬਹੁਤ ਜ਼ਿਆਦਾ ਕੀਤਾ ਵੀ ਹੈ, ਜਿਹੜਾ ਗੁਰਦੁਆਰਾ ਸਾਹਿਬ ਬਗਦਾਦ 'ਚ ਖੁੱਲ੍ਹ ਜਾਣਾ ਵੱਡੀ ਗੱਲ ਹੈ, ਇਹ ਕਿਸੇ ਦਿਨ ਹਿਸਟਰੀ 'ਚ ਆਏਗਾ, ਸੋਹਣੇ ਦੇ ਅੱਖਰਾਂ ਲਿਖਿਆ ਜਾਏਗਾ ਕਿ ਉੱਥੇ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਸੇਵਾ ਹੋਈ। ਤਾਂ ਮੈਂ ਦਰਦੀ ਸਾਹਿਬ ਇਹ ਮਹਿਸੂਸ ਕਰਦਾ ਕਿ ਇਹ ਕੋਈ ਮੁਖਤਿਆਰ ਸਿੰਘ ਦੀ ਅਚੀਵਮੈਂਟ ਨਹੀਂ ਹੈ, ਬਿਲਕੁਲ ਇਹ ਅਚੀਵਮੈਂਟ ਤਾਂ ਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਹੈ, ਇੱਕ ਤੁਹਾਡੀ ਕੌਮ ਦੇ ਨੁਮਾਇੰਦੇ ਦੇ ਕਿ ਗੁਰੂ ਸਾਹਿਬ ਚਾਹੇ ਤਾਂ ਜਿਹਨੂੰ ਮਰਜ਼ੀ ਥਾਪ ਦੇਵੇ, ਬਿਲਕੁਲ, ਅਤੇ ਉਹਦੀ ਬਖਸ਼ਿਸ਼ ਨਾਲ ਹੀ ਸਾਰਾ ਕੁਛ ਹੋਇਆ, ਪਾਤਸ਼ਾਹੀ ਉਹਦੀ ਕਿਰਪਾ ਨਾਲ ਹੀ ਹੋਇਆ। ਹੁਣ ਵੀ ਅੱਗੇ ਮੇਰੇ ਪ੍ਰਯਾਸ ਇਸ ਬਾਰੇ ਜਾਰੀ ਨੇ। ਬਹੁਤ ਅੱਛਾ। ਇਹ ਫਿਰ ਗੁਰਦੁਆਰਾ ਸਾਹਿਬ ਤੁਸੀਂ ਕੰਸਟਰਕਸ਼ਨ ਕਰਵਾਈ ਜਾਂ ਕਿਸ ਤਰ੍ਹਾਂ ਬਣਿਆ? ਨਹੀਂ, ਮੈਂ ਪਰਸਨਲੀ ਉੱਥੇ ਕੰਸਟਰਕਸ਼ਨ ਨਹੀਂ ਕਰਵਾਈ, ਉੱਥੇ ਜਿਹੜੀਆਂ ਆਪਣੀਆਂ ਵੱਡੀਆਂ ਵੱਡੀਆਂ ਕੰਪਨੀਆਂ ਕਰ ਰਹੇ ਸੀ, ਮੇਜੀ ਸਾਹਿਬ ਸੀ, ਭੰਡਾਰੀ ਸਾਹਿਬ ਸੀ, ਬੱਸੀ ਸਾਹਿਬ ਸੀ, ਹੋਰ ਉੱਥੇ ਉਸ ਟਾਈਮ ਦੇ ਵਿੱਚ ਬਹੁਤ ਸਾਰੇ ਸਿੱਖ ਵੱਸਦੇ ਸਨ, ਉਹਨਾਂ ਮਿਲ ਜੁਲ ਕੇ ਸਾਰੀ ਕੰਸਟਰਕਸ਼ਨ ਕਰਵਾਈ ਹੈ। ਮੇਰਾ ਰੋਲ ਇੰਨਾ ਰਿਹਾ ਸਦਾਮ ਸਾਹਿਬ ਨੂੰ ਮਿਲ ਕੇ ਅਤੇ ਉਹ ਪਰਮਿਸ਼ਨ ਲੈਣ ਦਾ। ਉਸ ਤੋਂ ਬਾਅਦ ਉੱਥੇ ਕੰਸਟਰਕਸ਼ਨ ਕੋਈ ਬਹੁਤ ਲੰਬੀ ਚੌੜੀ ਹੋਈ ਨਹੀਂ ਸੀ, ਇੱਕ ਛੋਟਾ ਜਿਹਾ ਸਥਾਨ ਬਣਾ ਲਿਆ ਸੀ, ਉਹਦੇ ਮਹਾਰਾਜ ਦਾ ਪ੍ਰਕਾਸ਼, ਕੀਰਤਨ, ਲੰਗਰ ਉਹ ਸਾਰਾ ਚੱਲਦਾ ਸੀ। ਉਸ ਤੋਂ ਬਾਅਦ ਜਦੋਂ ਫਿਰ ਉੱਥੇ ਹਾਲਾਤ ਮੁਸ਼ਕਿਲ ਹੋਏ, ਸਦਾਮ ਸੈਨ ਸਾਹਿਬ ਦਾ ਤਖਤਾ ਪਲਟਿਆ ਗਿਆ, ਉੱਥੇ ISI ਆ ਗਈ, ਟੈਰਿਸਟ ਆ ਗਏ, ਉੱਥੇ ਜਿਹੜਾ ਸਾਡਾ ਪੁਰਾਣੀ ਪੁਸ਼ਤਾਂ ਤੋਂ ਇੱਕ ਬੰਦਾ ਜਿਹੜੀ ਗੁਰੂ ਘਰ ਦੀ ਸੇਵਾ ਕਰਦਾ ਆ ਰਿਹਾ ਸੀ, ਉਹਦਾ ਨਾਂ ਸੀ ਅਬੂ ਨੂਰ। ਅਬੂ ਨੂਰ ਨੂੰ ਉੱਥੋਂ ਦੇ ਅੱਤਵਾਦੀਆਂ ਨੇ ਮਾਰਕੁੱਟ ਕੀਤੀ, ਭਜਾਤਾ, ਅਤੇ ਮੇਰੇ ਕੋਲ ਵੀ ਉਹਦਾ ਇੱਕ ਮੈਸੇਜ ਆਇਆ, ਟੈਲੈਕਸ ਮੈਸੇਜ ਮੇਰੇ ਕੋਲ ਭਿਆ ਲਿਆ ਉਹਨਾਂ ਰਿਕਾਰਡ, ਕਿ ਇਸ ਤਰ੍ਹਾਂ ਉਹ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਖੁਲਵਾ ਕੇ ਗਏ ਸੀ, ਉੱਥੇ ਮੁਸੀਬਤ ਆ ਗਈ ਹੈ, ਉਹਨੂੰ ਬਚਾਓ। ਗੁਰਦੁਆਰਾ ਬਣਨ ਤੋਂ ਬਾਅਦ ਵੀ ਉਹ ਸੇਵਾ ਕਰਦਾ ਰਿਹਾ ਉੱਥੇ? ਗੁਰਦੁਆਰਾ ਬਣਨ ਤੋਂ ਬਾਅਦ ਵੀ ਸੇਵਾ ਕਰਦਾ ਰਿਹਾ, ਗੁਰਦੁਆਰਾ ਸਾਹਿਬ ਬਣਨ ਤੋਂ ਬਾਅਦ ਵੀ ਸੇਵਾ ਕਰਦਾ ਰਿਹਾ, ਅਖੀਰ ਤੱਕ ਸੇਵਾ ਕਰਦਾ ਰਿਹਾ। ਉਹਨੂੰ ਫਿਰ ਉੱਥੋਂ 2004 ਦੇ ਵਿੱਚ ਜਿਹੜਾ ਇਹ ਅੱਤਵਾਦੀਆਂ ਨੇ ਉੱਥੋਂ ਨੂੰ ਭਜਾਇਆ ਮਾਰਕੁੱਟ ਕੇ, ਉਹਦਾ ਹੁਣ ਅੱਜ ਤੱਕ ਕੋਈ ਨਾਮੋ ਨਿਸ਼ਾਨ ਮਿਲ ਰਿਹਾ। ਮੇਰੇ ਬੰਦੇ ਹੁਣ ਵੀ ਉੱਥੇ ਕੰਮ ਕਰ ਰਹੇ ਨੇ ਬਗਦਾਦ 'ਚ, ਜਿਹੜੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਉੱਥੇ ਜਿਹੜਾ ਬੰਦਾ ਸੇਵਾ ਕਰ ਰਿਹਾ ਉਹਦਾ ਨਾਂ ਹੈ ਅਬੂ ਯੂਸਫ, ਉਸੇ ਪਰਿਵਾਰ ਵਿੱਚੋਂ ਹੈ? ਨਹੀਂ, ਉਹ ਦੂਜੇ ਪਰਿਵਾਰ 'ਚੋਂ, ਉਹ ਹੋਰ ਪਰਿਵਾਰ 'ਚੋਂ ਹੈ। ਉਹ ਵੀ ਸੇਵਕ ਦੇ ਗੁਰੂ ਨਾਨਕ ਦੇਵ ਜੀ ਦੇ? ਗੁਰੂ ਨਾਨਕ ਸਾਹਿਬ ਦੇ ਸੇਵਕ ਉੱਥੇ, ਇਸ ਤਾਂ ਮੈਂ ਸਿੱਧੇ ਤੌਰ 'ਤੇ ਨਹੀਂ ਕਹਿ ਸਕਦਾ, ਲੇਕਿਨ ਗੁਰੂ ਨਾਨਕ ਸਾਹਿਬ ਨੂੰ ਉੱਥੇ ਉਹ ਉੱਚ ਦਾ ਪੀਰ ਮੰਨਦੇ ਨੇ ਕਿ ਸਾਡੇ ਪੀਰ ਨੇ, ਸਾਡੇ ਵਲੀ ਅੱਲਾ ਨੇ, ਉਸ ਨਾਤੇ ਉਹ ਇੱਜ਼ਤ ਵੀ ਕਰਦੇ ਨੇ, ਮੰਨਦੇ ਵੀ ਨੇ। ਅਤੇ ਉਹ ਬਹੁਤ ਸਾਰੇ ਜਿਹੜੇ ਅਰਬੀ ਲੋਕ ਨੇ ਸਿੱਖ ਨੂੰ ਆਪਣੇ ਆਪ ਬੜਾ ਕੋਲ ਮੰਨਦੇ ਨੇ, ਬੜਾ ਲਾਗੇ ਮੰਨਦੇ ਨੇ, ਕਿ ਜੋ ਇਸਲਾਮਿਕ ਵਿਚਾਰਧਾਰਾ ਹੈ, ਜੋ ਸਿੱਖਾਂ ਦੀ ਵਿਚਾਰਧਾਰਾ ਹੈ, ਜਾਂ ਜੋ ਯੂਨੀਵਰਸਲ ਵਿਚਾਰਧਾਰਾ ਹੈ। ਜਦੋਂ ਮੈਂ ਸਦਾਮ ਸੈਨ ਨੂੰ ਇਸ ਗੱਲ 'ਤੇ ਕਨਵਿੰਸ ਕੀਤਾ ਕਿ ਗੁਰੂ ਨਾਨਕ ਸਾਹਿਬ ਦੇ ਸਭ ਦੇ ਸਾਂਝੇ ਪੀਰ ਨੇ, ਕਿ ਗੁਰੂ ਨਾਨਕ ਸਾਹਿਬ ਦੀ ਫਿਲੋਸਫੀ ਹੈ ਯੂਨੀਵਰਸਲ ਬ੍ਰਦਰਹੁੱਡ ਅਤੇ ਯੂਨੀਵਰਸਲ ਪੀਸ, ਇਹ ਫਿਲੋਸਫੀ ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਨਾਨਕ ਸਾਹਿਬ ਸਭ ਦੇ ਸਾਂਝੇ ਨੇ, ਉਹ ਸਭ ਦੇ ਪੀਰ ਨੇ, ਕਿਸੇ ਦੇ ਵਿਰੋਧੀ ਨਹੀਂ ਹੈਗੇ। ਅਤੇ ਕਿਹੜੇ ਸਨ ਇਹ 'ਚ ਗੁਰਦੁਆਰਾ ਡਿਮਾਲਿਸ਼ ਹੋਇਆ? ਗੁਰਦੁਆਰਾ ਸਾਹਿਬ ਸਰ ਜਦੋਂ ਰੈਸਟੋਰ ਹੈ ਉਹ ਗੱਲ ਹੈਗੀ ਹੈ 23 ਜਨਵਰੀ 1990 ਦੀ ਦਿਨ 'ਤੇ 11:30 ਵਜੇ ਜਿਹੜੇ ਔਡਰ ਕੀਤੇ ਪ੍ਰੈਜੀਡੈਂਟ ਨੇ। ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਸਾਹਿਬ ਡਿਮੋਲਿਸ਼ ਹੋਇਆ ਇਹ 2004 ਦੀ ਗੱਲ, ਮਤਲਬ 13-14 ਸਾਲ ਗੁਰਦੁਆਰਾ ਐਗਜ਼ਿਸਟ ਕਰਿਆ, 13-14 ਸਾਲ ਗੁਰਦੁਆਰਾ ਸਾਹਿਬ ਚੱਲਦਾ ਰਿਹਾ ਸੀ। ਉਸ ਤੋਂ ਪਹਿਲਾਂ ਵੀ ਛੋਟਾ ਜਿਹਾ ਉੱਥੇ ਮਤਲਬ, ਉਸ ਤੋਂ ਪਹਿਲਾਂ ਸੀ ਕਿ ਉਸ ਤੋਂ ਪਹਿਲਾਂ ਆਪਣੀ ਜਿਹੜੀ ਸਿੱਖ ਆਰਮੀ ਗਈ ਹੈ ਅੰਡਰ ਬ੍ਰਿਟਿਸ਼ਰਜ਼ ਵਰਲਡ ਵਾਰ ਫਸਟ ਅਤੇ ਵਰਲਡ ਵਾਰ ਸੈਕਿੰਡ ਦੇ ਵਿੱਚ, ਉਹਨਾਂ ਨੇ ਭਾਈ ਗੁਰਦਾਸ ਜੀ ਦੀ ਬਾਣੀ ਤੋਂ ਪ੍ਰੇਰਣਾ ਲੈ ਕੇ ਕਿ ਫਿਰ ਆਇਆ ਬਾਬਾ ਬਗਦਾਦ ਨੂੰ ਬਾਹਰ ਜਾਏ ਕੀ ਹੈ ਸਥਾਨਾਂ, ਉਹ ਸਥਾਨ ਲੱਭ ਲਿਆ। ਉੱਥੇ ਇੱਕ ਪੱਥਰ ਲੱਗਿਆ ਸੀ, ਉਹਦੇ ਫੋਟੋਗ੍ਰਾਫਸ ਮੇਰੇ ਕੋਲ ਪਏ ਨੇ, ਮੈਂ ਤੁਹਾਨੂੰ ਦਿਖਾਉਂਦਾ, ਅਤੇ ਉਹ ਸਥਾਨ ਪਾਲ ਕੇ ਉੱਥੇ ਨਿਸ਼ਾਨ ਸਾਹਿਬ ਲਗਾਤਾ। ਲੇਕਿਨ ਬਦਕਿਸਮਤੀ ਹੈ ਕਿ ਉਹ ਜਦੋਂ ਇਰਾਨ ਦੇ ਨਾਲ ਜੰਗ ਲੱਗ ਰਹੀ ਸੀ ਉਸ ਟਾਈਮ ਉਸ ਸਥਾਨ ਨੂੰ ਤੋੜ ਦਿੱਤਾ ਗਿਆ, ਅਤੇ ਉਦੋਂ ਵੀ ਇੱਥੇ ਸਿੱਖਾਂ ਨੇ ਵੀ ਪ੍ਰੋਟੈਸਟ ਕੀਤੇ, ਇਰਾਕ ਅੰਬੈਸੀ ਦੇ ਬਾਹਰ ਗੌਰਮੈਂਟ ਆਫ ਇੰਡੀਆ ਨੇ ਮਾੜਾ ਮੋਟਾ ਊਹਾਂ ਕੀਤੀ, ਪਰ ਕੋਈ ਗੱਲ ਬਣੀ ਨਹੀਂ। ਇਹ ਗੱਲ ਗੁਰੂ ਦੀ ਕਿਰਪਾ ਨਾਲ ਬਣੀ ਹੈ 23 ਜਨਵਰੀ 1990 ਜੀ। ਔਰ ਉਸ ਤੋਂ ਬਾਅਦ ਫਿਰ ਗੁਰਦੁਆਰਾ ਡਿਮਾਲਿਸ਼ ਹੋਣ ਤੋਂ ਬਾਅਦ ਕੋਈ ਐਫਰਟ ਹੋਈ ਹੈ ਇਹਨੂੰ ਰਿਸਟੋਰ ਕਰਨ ਵਾਸਤੇ, ਜਾਂ
ਉਸ ਤੋਂ ਬਾਅਦ ਜੀ ਕੁਛ ਇਹੋ ਜਿਹੇ ਸੋਹਣੇ ਮੈਨੂੰ ਸਿੱਖ ਮਿਲੇ, ਜਿਸ ਤਰ੍ਹਾਂ ਤਾਊ ਜੀ ਪਿਸ਼ੋਰੀ ਬਰਾਦਰੀ ਦੇ ਹੈੱਡ ਸੀ, ਉਹਨਾਂ ਦੀ ਪ੍ਰੇਰਨਾ ਨਾਲ, ਹੋਰ ਮਹਾਂਪੁਰਸ਼ਾਂ ਦੀ ਪ੍ਰੇਰਨਾ ਨਾਲ ਅਤੇ ਮੈਂ ਇਸ ਕੰਮ ਨੂੰ ਲੈ ਕੇ ਚੱਲਦਾ ਰਿਹਾ ਲਗਾਤਾਰ। ਅਤੇ 2010 ਦੇ ਵਿੱਚ ਉਹਨਾਂ ਦਾ ਮੈਨੂੰ ਲਾਸਟ ਇਨਵੀਟੇਸ਼ਨ ਆਇਆ ਕਿ ਤੁਸੀਂ ਆਓ ਸਿੱਖ ਡੈਲੀਗੇਸ਼ਨ ਲੈ ਕੇ ਅਤੇ ਗੁਰਦੁਆਰਾ ਸਾਹਿਬ ਦੀ ਸੇਵਾ ਕਰੋ। ਕਿਹਨਾਂ ਦਾ ਤੁਹਾਨੂੰ ਆਇਆ? ਮੈਨੂੰ ਆਇਆ ਇਰਾਕ ਗਵਰਨਮੈਂਟ ਦਾ ਇਨਵੀਟੇਸ਼ਨ, ਥਰੂ ਅੰਬੈਸੀ। ਥਰੂ ਅੰਬੈਸੀ ਆਉਣਾ, ਅਫਕੋਰਸ ਜੀ, ਥਰੂ ਅੰਬੈਸੀ ਆਇਆ 2010 ਦੇ ਵਿੱਚ ਕਿ ਤੁਸੀਂ ਆਓ, ਅਸੀਂ ਸਿੱਖ ਡੈਲੀਗੇਸ਼ਨ ਦਾ ਸਵਾਗਤ ਕਰਨ ਲਈ ਤਿਆਰ ਹਾਂ, ਯੂ ਆਰ ਵੈਲਕਮ। ਲੇਕਿਨ ਮੈਂ ਮਾਫ਼ੀ ਚਾਹੁੰਦੇ ਹੋਏ ਕਹਿ ਰਿਹਾ ਕਿ ਇਹ ਸਾਰਾ ਕੁਝ ਜਾ ਕੇ ਮੈਂ ਹਰਿਮੰਦਰ ਸਾਹਿਬ ਅਕਾਲ ਤਖ਼ਤ 'ਤੇ ਪੇਸ਼ ਕੀਤਾ। ਉਸ ਟਾਈਮ ਦੇ ਜਿਹੜੇ ਮੌਕੇ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਪਰ ਮੈਨੂੰ ਉੱਥੋਂ ਕੋਈ ਚੰਗਾ ਹੰਗਾਰਾ ਮਿਲਿਆ ਹੀ ਨਹੀਂ। ਮੈਂ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਕਿ ਇਹ ਕੰਮ ਕਿਹੜੇ ਇੱਕ ਬੰਦੇ ਦਾ ਨਹੀਂ ਹੈ, ਮੁਖਤਿਆਰ ਸਿੰਘ ਦਾ ਰੋਲ ਤਾਂ ਇੱਕ ਲਿਮਿਟਡ ਰੋਲ ਸੀ, ਹੁਣ ਇਹ ਕੰਮ ਹੈ ਪੂਰੀ ਕੌਮ ਦਾ। ਸ਼੍ਰੋਮਣੀ ਕਮੇਟੀ ਨੇ ਟੇਕਅਪ ਨਹੀਂ ਕੀਤਾ? ਨਾ ਨਾ, ਸ਼੍ਰੋਮਣੀ ਕਮੇਟੀ ਨੇ ਬਿਲਕੁਲ ਟੇਕਅਪ ਨਹੀਂ ਕੀਤਾ, ਉਲਟਾ ਨੈਗੇਟਿਵ ਗਈ ਹੈ ਕਮੇਟੀ ਕੋਲ, ਇਹਦੇ ਨਾਲ ਕੋਈ ਸਹਿਯੋਗ ਤਾਂ ਮਿਲਿਆ ਨਹੀਂ ਉਹਨਾਂ ਨੂੰ। ਉਹਨਾਂ ਕੀ ਮਤਲਬ ਇਤਰਾਜ਼ ਸੀ ਬਈ? ਉਹਨੂੰ ਪਹਿਲੇ ਕੌਣ ਪ੍ਰਧਾਨ ਸੀ? ਉਸ ਤੋਂ ਮੱਕੜ ਸਾਹਿਬ ਪ੍ਰਧਾਨ ਹੈਗੇ ਜੀ। ਉਹਨਾਂ ਨੂੰ ਕੀ ਇਤਰਾਜ਼ ਸੀਗਾ ਇਸ ਗੱਲ ਦਾ? ਉਹਨਾਂ ਨੂੰ ਇਤਰਾਜ਼ ਇਸ ਗੱਲ ਦਾ ਸੀ ਕਿ ਚਿੱਠੀ ਤਾਂ ਤੇਰੇ ਨਾਂ 'ਤੇ ਆਈ ਹੈ, ਮੁਖਤਿਆਰ ਸਿੰਘ ਦੇ ਨਾਂ 'ਤੇ। ਅਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੁਖਤਿਆਰ ਸਿੰਘ ਦੇ ਨਾਂ 'ਤੇ ਭਾਵੇਂ ਆਈ ਹੈ, ਪਰ ਮੁਖਤਿਆਰ ਸਿੰਘ ਤੁਹਾਡੀ ਕੌਮ ਦਾ ਇੱਕ ਛੋਟਾ ਜਿਹਾ ਨੁਮਾਇੰਦਾ ਹੈ, ਚਿੱਠੀ ਆਈ ਹੈ ਸਾਡੀ ਕੌਮ ਵਾਸਤੇ। ਇਹ ਕੋਈ ਮੁਖਤਿਆਰ ਸਿੰਘ ਦੀ ਵਿਰਾਸਤ ਨਹੀਂ ਹੈ, ਮੁਖਤਿਆਰ ਸਿੰਘ ਦੀ ਕੋਈ ਜੱਦੀ ਪੁਸ਼ਤੀ ਜਾਇਦਾਦ ਨਹੀਂ ਹੈਗੀ ਮੇਰੀ ਹੈ, ਇਹ ਤਾਂ ਸਾਰਾ ਕੁਝ ਕੌਮ ਦਾ ਹੈ ਅਤੇ ਵਿਰਸਾ ਕੌਮ ਦਾ, ਕੌਮ ਸੰਭਾਲੇ। ਲੇਕਿਨ ਉਹ ਜੋ ਵੀ ਆਪਣੀਆਂ ਮਜਬੂਰੀਆਂ ਹੈਗੀਆਂ। ਹੁਣ ਤੁਸੀਂ ਉਸ ਤੋਂ ਬਾਅਦ ਫਿਰ ਦੁਬਾਰਾ ਸ਼੍ਰੋਮਣੀ ਕਮੇਟੀ ਦੇ ਨੋਟਿਸ ਲਿਆਂਦਾ? ਹੁਣ ਮੈਨੂੰ ਇਹ ਦੁਬਾਰਾ ਜਿਹੜਾ ਹੈ ਡੀਸੈਂਟ ਚਿੱਠੀ ਆਈ, ਉੱਥੋਂ ਦੁਬਾਰਾ ਬਹੁਤ ਸਾਰੇ ਐਫਰਟਸ ਕਰਕੇ, ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ ਇਹੋ ਜਿਹੇ ਮੁਲਕਾਂ ਦੇ ਨਾਲ ਗੱਲ ਕਰਨੀ, ਫਿਰ ਉਹਨਾਂ ਦੀ ਗੌਰਮੈਂਟ ਤੋਂ ਇਸ ਤਰੀਕੇ ਨਾਲ ਮੰਗਵਾਉਣਾ। ਹੁਣ ਲੇਟੈਸਟ ਇੱਕ ਇਨਵੀਟੇਸ਼ਨ ਆਇਆ ਪਿਆ, ਉਹਦੀ ਕਾਪੀ ਮੌਜੂਦ ਹੈ, ਅਤੇ ਮੈਂ ਸਿੱਖ ਲੀਡਰਸ਼ਿਪ ਨਾਲ ਇਹਦੇ ਬਾਰੇ ਗੱਲ ਕਰ ਰਿਹਾ। ਇਹਦੇ ਨਾਲ ਮੇਰੇ ਨਾਲ ਜੋ ਸਭ ਤੋਂ ਜ਼ਿਆਦਾ ਸਹਿਯੋਗ ਕਰ ਰਹੇ ਨੇ ਉਹ ਹੈਗੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਨੂਮਾਜਰਾ, ਠੀਕ ਆ, ਜੋ ਮੇਰੇ ਪਿਛਲੇ 30-35 ਸਾਲ ਤੋਂ ਮਿੱਤਰ ਵੀ ਨੇ ਔਰ ਇਸ ਕੰਮ 'ਚ ਸਹਿਯੋਗ ਕਰ ਰਹੇ ਨੇ। ਅੱਜ ਤੱਕ ਮੇਰੀ ਜਿੰਨੀ ਖਤੋ ਖਤਾਬਤ ਹੋਈ ਹੈ ਉਹਦੇ ਹਿਸਾਬ ਪ੍ਰੇਮ ਸਿੰਘ ਚੰਨੂਮਾਜਰਾ ਨਾਲ ਸਭ ਤੋਂ ਅੱਗੇ ਹੁੰਦਾ ਹੈ ਕਿ ਉਹ ਨਾਲ ਜਾਣ ਲਈ ਤਿਆਰ ਨੇ, ਸਹਿਯੋਗ ਕਰ ਰਹੇ ਨੇ, ਮੈਨੂੰ ਸਪੋਰਟ ਕਰ ਰਹੇ ਨੇ। ਤੁਹਾਡੇ ਮਹਾਰਾਜਾ ਸਾਹਿਬ ਨਾਲ ਵੀ ਅੱਛੇ ਸੰਬੰਧ ਤੇ, ਉਹਨਾਂ ਨੂੰ ਨਹੀਂ ਤੁਸੀਂ ਦੱਸਿਆ ਪੰਜਾਬ ਸਰਕਾਰ ਵੀ ਟੇਕਅਪ ਕਰ ਸਕਦੀ ਹੈ? ਮਹਾਰਾਜਾ ਸਾਹਿਬ ਨੂੰ ਇਸ ਬਾਰੇ ਗੱਲ ਹੋਈ ਸੀ, ਲੇਕਿਨ ਮਹਾਰਾਜਾ ਸਾਹਿਬ ਦੀਆਂ ਜਿਹੜੀਆਂ ਕੁਝ ਆਪਣੀਆਂ ਮਜਬੂਰੀਆਂ ਨੇ ਉਹਦੇ ਬਾਰੇ ਮੈਂ ਜ਼ਿਆਦਾ ਜ਼ਿਕਰ ਨਹੀਂ ਕਰ ਸਕਦਾ। ਇਹ ਤਾਂ ਸਾਰੀ ਕੌਮ ਦਾ ਕੰਮ ਹੈ, ਔਰ ਖਾਸ ਕਰ ਜਿਹੜੇ ਬੰਦੇ ਇਸੇ ਲੀਡਰ ਨੇ, ਹੁਕਮਰਾਨ ਨੇ, ਉਹਨਾਂ ਦੇ ਉੱਤੇ ਫਰਜ਼ ਬਣਦਾ ਇਹਨੂੰ ਕਰਨ। ਪਰ ਦਰਦੀ ਸਾਹਿਬ ਇੱਥੇ ਆ ਕੇ ਮੈਂ ਨਾ ਥੋੜ੍ਹਾ ਜਿਹਾ ਫਿਰ ਹੌਸਲਾ ਟੁੱਟਦਾ ਕਿ ਉਹ ਬੰਦੇ ਜਿਹੜੇ ਇਸ ਟਾਈਮ ਪਾਵਰ ਦੇ ਵਿੱਚ ਬੈਠੇ ਹੋਏ ਨੇ ਉਹ ਇਸ ਮਾਮਲੇ 'ਚ ਪੂਰਾ ਸਹਿਯੋਗ ਨਹੀਂ ਕਰ ਰਹੇ। ਮੈਂ 50 ਸਾਲ ਲਗਾਤੇ ਨੇ ਇਸ ਕੰਮ ਦੇ ਉੱਪਰ, ਮੈਨੂੰ ਪਤਾ ਹੈ ਕਿ ਮੇਰੀ ਬੜੇ ਵੱਡੇ ਮਹਾਂਪੁਰਸ਼ਾਂ ਨਾਲ ਗੱਲ ਹੋਈ ਕਿ ਇਹ ਜਿਹੜਾ ਕੰਮ ਹੈ ਪਾਕਿਸਤਾਨ ਦੇ ਗੁਰਦੁਆਰੇ ਤਾਂ ਸਾਡੇ ਹੀ ਸੀ, ਇਹ ਤਾਂ ਸਾਡੀ ਲੀਡਰਸ਼ਿਪ ਦਾ ਬੇੜਾ ਗਰਕ ਹੋ ਗਿਆ ਕਿ ਪਾਕਿਸਤਾਨ ਵੰਡਤਾ, ਨਹੀਂ ਤਾਂ ਸਾਡੇ ਮੁਲਕ ਦਾ ਹਿੱਸਾ ਸੀ, ਪਾਕਿਸਤਾਨ ਸਾਡਾ ਹਿੱਸਾ ਸੀ, ਬੰਗਲਾਦੇਸ਼ ਸਾਡਾ ਹਿੱਸਾ ਸੀ, ਸਾਰੇ ਹਿੱਸੇ ਸਾਡੇ ਸੀ। ਲੇਕਿਨ ਜਿਹੜਾ ਮਿਡਲ ਈਸਟ ਹੈ ਕਦੀ ਸਾਡਾ ਹਿੱਸਾ ਨਹੀਂ ਰਿਹਾ। ਮਿਡਲ ਈਸਟ ਬਗਦਾਦ 'ਚ ਗੁਰਦੁਆਰਾ ਬਣਿਆ, ਸਿੱਖਾਂ ਦੀ ਬੜੀ ਵੱਡੀ ਜਿੱਤ ਹੈ। ਹੁਣ ਵੀ ਤੁਹਾਡੇ ਚੈਨਲ ਦੇ ਮਾਧਿਅਮ 'ਚ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਜੇ ਇਸ ਗੱਲ ਨੂੰ ਆਪਾਂ ਸਿੱਖ ਸੰਗਤਾਂ ਹੀ ਪਹੁੰਚਾਈਏ ਔਰ ਪੋਜ਼ਿਟਿਵਲੀ ਪਹੁੰਚਾਈਏ। ਮੇਰਾ ਮਕਸਦ ਹੈ ਕਿ ਆਪਾਂ ਜਿੰਨੇ ਥੋੜ੍ਹੇ ਬਹੁਤ ਸਿੱਖ ਹੈਗੇ ਇੱਕ ਹੋਈਏ, ਯੂਨਾਈਟ ਹੋਈਏ, ਲੜਾਈ ਝਗੜੇ ਕਰੀਏ ਬੰਦ, ਅਤੇ ਇਹਨੂੰ ਗੁਰਦੁਆਰਾ ਸਾਹਿਬ ਨੂੰ ਐਸਾ ਬਣਾਈਏ। ਮੇਰੇ ਕੋਲ ਇਹੋ ਜਿਹੇ ਸਿੱਖ ਆਉਂਦੇ ਨੇ ਜਿਹੜੇ ਕਹਿੰਦੇ ਕਿ ਬਗਦਾਦ ਦਾ ਗੁਰਦੁਆਰਾ ਇੱਟਾਂ ਦਾ ਨਹੀਂ ਬਣਾਉਣਾ, ਸੋਨੇ ਦੀ ਇੱਟਾਂ ਦਾ ਬਣਾਉਣਾ। ਬਹੁਤ ਅੱਛਾ, ਜਦੋਂ ਆਪਾਂ ਇੰਨਾ ਵੱਡਾ ਪ੍ਰਕਾਸ਼ਪੁਰ ਬਣਾ ਰਹੇ ਹਾਂ ਅਤੇ ਅਗਰ ਬਗਦਾਦ ਵਰਗੀ ਥਾਂ ਦੇ ਉੱਤੇ ਅਸੀਂ ਆਪਣਾ ਗੁਰਦੁਆਰਾ ਨਹੀਂ ਸੰਭਾਲ ਸਕਦੇ ਤਾਂ ਫਿਰ ਅਸੀਂ ਆਪਣੀ ਕੌਮ ਦੇ ਲੀਡਰਾਂ ਕੋਲੋਂ ਕੋਈ ਉਮੀਦ ਹੀ ਨਹੀਂ ਰੱਖ ਸਕਦੇ ਕਿ ਉਹ ਕੌਮ ਨਾਲ ਜਾਂ ਆਪਣੇ ਗੁਰਧਾਮਾਂ ਨਾਲ ਜਾਂ ਆਪਣੀ ਵਿਰਾਸਤ ਨਾਲ, ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨਾਲ, ਇਤਿਹਾਸਕ ਯਾਦਾਂ ਨਾਲ ਸੰਜੀਦਾ ਨੇ ਔਰ ਆਪਣਾ ਫਰਜ਼ ਪੂਰਾ ਕਰਨਗੇ। ਇਹ ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਹੈ ਅਤੇ ਮੈਂ ਚੜ੍ਹਦੀ ਕਲਾ ਟਾਈਮ ਟੀ ਵੀ ਰਾਹੀਂ ਜਿੱਥੇ ਸਾਰੀ ਕੌਮ ਨੂੰ ਇਹ ਜਾਣਕਾਰੀ ਸਰਦਾਰ ਮੁਖਤਿਆਰ ਸਿੰਘ ਜੀ ਦੇ ਰਿਹਾ ਹਾਂ, ਉੱਥੇ ਮੈਂ ਕੌਮ ਦੇ ਲੀਡਰਾਂ ਨੂੰ ਵੀ ਕਹਾਂਗੇ ਕਿ ਆਪਣੇ ਫਰਜ਼ ਨੂੰ ਪਛਾਣਨ ਅਤੇ ਬਗਦਾਦ ਦੇ ਇਸ ਪਵਿੱਤਰ ਸਥਾਨ ਬਾਰੇ ਜੋ ਵੀ ਡਾਕੂਮੈਂਟਸ ਆ ਮੁਖਤਿਆਰ ਸਿੰਘ ਜੀ ਕੋਲ ਹਨ ਉਹਨਾਂ ਨੂੰ ਆਧਾਰ ਬਣਾ ਕੇ ਇੱਥੇ ਦੁਬਾਰਾ ਸਥਾਨ ਬਣਾਉਣਾ ਕੋਈ ਮੁਸ਼ਕਲ ਕੰਮ ਨਹੀਂ। ਔਰ ਇਹ ਅੱਜ ਸਾਡੀ ਕੌਮ ਲਈ ਇੱਕ ਬਹੁਤ ਵੱਡਾ ਖੁਸ਼ੀ ਦਾ ਮੌਕਾ ਹੋਏਗਾ
ਜੇ ਅਸੀਂ ਇਸ ਪਵਿੱਤਰ ਅਸਥਾਨ ਦੀ ਸੇਵਾ ਸੰਭਾਲ ਦੁਬਾਰਾ ਕਰ ਸਕੀਏ ਅਤੇ ਉੱਥੇ ਗੁਰਦੁਆਰੇ ਨੂੰ ਦੁਬਾਰਾ ਰਿਸਟੋਰ ਕਰਕੇ ਸਥਾਪਿਤ ਕਰਵਾ ਸਕੀਏ। ਸਰਦਾਰ ਮੁਖਤਿਆਰ ਸਿੰਘ ਜੀ, ਤੁਸੀਂ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਔਰ ਅੱਜ ਜੋ ਤੁਸੀਂ ਕੌਮ ਨੂੰ ਇਹ ਇਨਫੋਰਮੇਸ਼ਨ ਦੇ ਰਹੇ ਹੋ, ਕਿ ਮੈਂ ਵਿਸ਼ਵਾਸ ਕਰਦਾ ਹਾਂ ਕਿ ਆਵਾਜ਼ ਸਾਡੀ ਲੀਡਰਸ਼ਿਪ ਤੱਕ ਜ਼ਰੂਰ ਜਾਏਗੀ। ਸ਼੍ਰੋਮਣੀ ਗੁਰਦੁਆਰਾ ਕਮੇਟੀ, ਦਿੱਲੀ ਕਮੇਟੀ ਅਤੇ ਪੰਥ ਦੀਆਂ ਹੋਰ ਮਾਣਮਤੀਆਂ ਸੰਸਥਾਵਾਂ ਇਸ ਵਿੱਚ ਢਿੱਲੀ ਵਰਤਣ ਗਈਆਂ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੱਕ ਅਗਰ ਇੱਥੋਂ ਦੀ ਇਰਾਕ ਅੰਬੈਸੀ ਨਾਲ ਮਿਲ ਕੇ ਉਸ ਉੱਥੋਂ ਦੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਦੁਬਾਰਾ ਯਤਨ ਸ਼ੁਰੂ ਕੀਤੇ ਜਾਣ, ਤਾਂ ਇਹ ਕੋਈ ਬਹੁਤਾ ਮੁਸ਼ਕਲ ਕੰਮ ਨਹੀਂ ਜੋ ਅਸੀਂ ਕਰ ਸਕੀਏ। ਮੈਂ ਚਾਹਾਂਗਾ ਕਿ ਸਾਡੀ ਕੌਮ ਤੁਹਾਡੀ ਜੋ ਸਾਰੇ 50 ਸਾਲ ਦੀ ਮਿਹਨਤ ਹੈ ਉਸਦਾ ਲਾਭ ਉਠਾਏ ਔਰ ਇਹ ਗੁਰਦੁਆਰਾ ਸਾਹਿਬ ਨੂੰ ਮੁੜ ਸਥਾਪਿਤ ਕਰਨ ਲਈ ਆਪਣੇ ਵੱਲੋਂ ਯਤਨਸ਼ੀਲ ਹੋਏ ਔਰ ਆਪਣਾ ਫਰਜ਼ ਪੂਰਾ ਕਰੇ। ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਲੋਕ ਮੇਰੀ ਆਵਾਜ਼ ਨੂੰ ਸੁਣ ਰਹੇ ਹਨ, ਮੈਂ ਸਾਰਿਆਂ ਨੂੰ ਹੀ ਕਹਾਂਗਾ ਕਿ ਆਪਣਾ ਅਸਰ ਸੁੱਖ ਵਰਤੋ। ਜਿੱਥੇ ਵੀ ਕੋਈ ਸਿੱਖ ਬੈਠਾ ਹੈ, ਜਿਸ ਤਰ੍ਹਾਂ ਦੀ ਉਹ ਸੇਵਾ ਕਰ ਸਕਦਾ ਹੈ, ਉਹ ਬਗਦਾਦ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਮੁੜ ਸਥਾਪਿਤ ਕਰਨ ਲਈ ਆਪਣਾ ਯੋਗਦਾਨ ਪਾਏ। ਇਹ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਹੈ। ਅਸੀਂ ਵੀ ਆਪਣੇ ਮੀਡੀਆ ਰਾਹੀਂ, ਚੜ੍ਹਦੀ ਕਲਾ ਅਖਬਾਰ ਰਾਹੀਂ ਅਸੀਂ ਵੀ ਆਵਾਜ਼ ਬੁਲੰਦ ਕਰਾਂਗੇ ਅਤੇ ਤੁਸੀਂ ਵੀ ਸਾਰੇ ਇੱਕਜੁੱਟ ਹੋ ਕੇ ਇੱਕ ਜ਼ਬਾਨ ਨਾਲ ਇਸ ਮਹਾਨ ਪਵਿੱਤਰ ਅਸਥਾਨ ਦੀ ਸਥਾਪਨਾ ਲਈ ਇੱਕ ਆਵਾਜ਼ ਬੁਲੰਦ ਕਰੋ, ਜੋ ਲਹਿਰ ਬਣ ਜਾਏ ਅਤੇ ਉਸਦਾ ਰਿਜ਼ਲਟ ਸਾਡੀ ਕੌਮ ਸਾਹਮਣੇ ਆਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੇਸਰੀ ਨਿਸ਼ਾਨ ਚੁੱਲ ਰਹੇ ਹਨ ਅਤੇ ਗੁਰੂ ਨਾਨਕ ਸਾਹਿਬ ਦੀ ਯਾਦ ਜੋ ਉਹਨਾਂ ਨੇ ਉੱਥੇ ਜਾ ਕੇ ਇੱਕ ਬਾਬਾ ਅਕਾਲ ਰੂਪ, ਦੂਜਾ ਬਾਬੀ ਮਰਦਾਨਾ ਸਾਡੀ ਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ, ਇਹ ਅਸੀਂ ਸਾਕਾਰ ਰੂਪ ਵਿੱਚ ਆਪਣੇ ਜੀਵਨ ਵਿੱਚ ਦੇਖ ਸਕੀਏ। ਸਾਹਿਬ ਮੁਖਤਿਆਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਦਰਸ਼ਕਾਂ ਨੂੰ ਬੜੀ ਵਡਮੁੱਲੀ ਜਾਣਕਾਰੀ ਦਿੱਤੀ ਹੈ। ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ। ਬੜੀ ਮਿਹਰਬਾਨੀ। ਅਸੀਂ ਆਉਣ ਵਾਲੇ ਸਮੇਂ ਵਿੱਚ ਤੁਸੀਂ ਜੋ ਹੋਰ ਵੀ ਯਤਨ ਕਰੋਗੇ ਉਹ ਵੀ ਅਸੀਂ ਕੰਪਾਈਲ ਕਰਕੇ ਆਪਣੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।